लेटेस्ट अपडेट सब तो पहला देखने लाई सब्सक्राइब करो चैनल पंजाब ते प्रेस करो बेल आइकन। अरोड़ा साहब सुरेश अरोड़ा जी सोना दिए दिनकर गुप्ता जी फोटो स्टेट जीरोक्स कापी है के। ते दिनकर गुप्ता पिछोकड़ दे विच कीतियां गलतियां ना कर। लोक इंसाफ पार्टी के मुखी सिमरजीत सिंह बैंस ने पंजाब सरकार वालों नियुक्त किए गए डीजीपी दिनकर गुप्ता नूं लैके टिप्पणी जाहिर करते हुए पहला रह चुके डीजीपी सुरेश अरोड़ा की फोटो कॉपी करार दिता है। सो ये गल पिछले दिनों तो लग रहा है कि फोटो स्टेट कापी सत्कारयोग जिहड़े रिटायर्ड हो रहे हैं अरोड़ा साहब सुरेश अरोड़ा जी सो उन्हां दी दिनकर गुप्ता जी फोटो स्टेट जीरोक्स कापी है क्योंकि जो एस आई टी मानयोग हाईकोर्ट के निर्देशों के तहत बनी चट्टोपाध्याय जिन्होंने आप कमेटी कह दें एस आई टी बनी सी चट्टोपाध्याय आई पी एस की अगवाई के उस कमेटी दियाँ बहुत सारिया गल्लां जो मीडिया के लोगों के सुनने तो मिली तो बड़े रोंगटे खड़े होंगे कि पंजाब के अंदर चिट्टे का कारोबार करने वाले वड्डे समगलर के तलकात कड़े-कड़े पुलिस अफसर के नाल इस तो अलावा यही मिस्टर दिनकर गुप्ता 15 सैक्टर की एक बहुत वड्डी कोठी का नाम भी इन्हां दे नाम नाल जुड़िया सी भी वह चिट्टे की कमाई के बेनामी नामी जदातां सो सरकार ने लाता पर असी दिनकर गुप्ता जी नूं एक भगवान के चरणों से दुआ बेनती करांगे कि पिछोकड़ भुल जाण पंजाब की बैटरमेंट वास्ते पंजाब के गंधले हुए नशियां दे कारण गंधले हुए वातावरण नूं एंड पंजाब दे अंदर जिहड़ा लॉ एंड आर्डर बुरी तरह फेल हो चुकिया उहनूं ठीक दुरुस्त करन वास्ते दिनकर गुप्ता पिछोकड़ दे विच कीतियां गलतियां ना करन क्योंकि मैं नहीं कह रहा बहुत सारे मीडिया दे पासे तो खबरां लोकां दे जिहड़ी चट्टोपाध्याय कमेटी उहदे वल्लों सो ये अपनी ड्यूटी हुण जिहड़ा डीजीपी दा इहनां नूं अहुदा मिलिया इमानदारी दे नाल करन पंजाब दे विचों माफिया राज चिट्टा राज पंजाब दे अंदर जिहड़ी लॉलेसनेस हैगी आ उहनूं लॉ एंड आर्डर नूं मेनटेन करन वास्ते इमानदारी नाल अपनी इह जॉब करन। टकसाली अकाली दल च हाल ही च शामिल होए कांग्रेसी नेता वीर दविंदर सिंह अते अकाली नेता जे जे सिंह नूं लैके उन्हां ने कहा कि इस विच गठबंधन दा कोई भी लेन देन नहीं है। इस दे नाल ही उन्होंने कांग्रेस पार्टी च आए दिन उम्मीदवारां दी दावेदारी नूं लैके बैंस ने कहा कि हर एक नूं टिकट ते दावेदारी पेश करन दा अधिकार है। टकसाली अकाली दल दे सत्कारयोग अहुदेदार प्रधान सवान कोलों पुछो तां ज्यादा बेहतर होगा कि उन्होंने कोई टर्म एंड कंडीशन तहत उन्होंने शामिल किया जां वह बिना शर्त शामिल होए आया कि उन्होंने कितों एम पी की इलैक्शन लड़ाउणी जां नहीं लड़ाउणी इह उन्हां दी अपनी पार्टी हैगी आ। मैं दसण लग्गिआं पंजाब डेमोक्रेटिक अलायंस दे विच पार्टियां ने पार्टियां दे इंटरनल मसलियां दे विच कोई कहे मैं लोक इंसाफ पार्टी जे दखलअंदाजी करूँगा जिहड़े सानू हल्के आने आ साडे हिस्से दे विच लोक इंसाफ पार्टी दे हिस्से च आने आ उह लोक इंसाफ पार्टी ने उस हिस्से आए हल्के दे विचों किहड़े कैंडीडेट नूं लाउणा ये दूजी पार्टी उसे दखलअंदाजी नहीं कर सकती। इस करके मैं अकाली दल टकसाली दे अंदरूनी मसलों के कोई दखल नहीं देवा। नहीं दो साल तो बाद अरसा हो गया साड़ी पार्टी का पूरे पंजाब के अंदर जथेबंधक ढांचा ऑलरेडी बहुत शिद्दत दे नाल चंगे तरीके दे नाल काम कर रहा क्योंकि आया खैरा साहब की पार्टी चंद दिन हजे तक रजिस्टर्ड भी नहीं हुई उन्होंने अपने जिला प्रधान उन्होंने अपनी कमेटियां बनाउणियां ने साडियां कमेटियां साडे सारे विंग ऑलरेडी बने हुए आ ते वो बहुत शिद्दत दे नाल इमानदारी दे नाल काम कर रहा सिर्फ फेसबुक जां अखबार दे विच बयानां तक सीमित नहीं वो ग्राउंड रियालिटी ते लोकां दे काम करदे होए तुहानूं हर जिले दे अंदर देखणगे। सो ये जिहड़ा तुसीं सवाल कीता उन्हां दी पार्टी नवीं इस करके नियुक्तियां नवीं कर रहे
ਸਰ ਲੋਕ ਸਭਾ ਲੈ ਕੇ ਕਾਂਗਰਸ ਪਾਰਟੀ ਚ ਕਾਫੀ ਧੜੇਬੰਦੀ ਆ ਰਹੀ ਕਿਉਂਕਿ ਹੁਣ ਪਵਨ ਦੀਵਾਨ ਨੇ ਵੀ ਦੇ ਦਿੱਤਾ ਹੈਗਾ ਆਪਣਾ ਦਾਅਵੇ ਰਾਕੇਸ਼ ਪਾਂਡੇ ਨੇ ਵੀ ਨੋਮੀਨੇਸ਼ਨ ਫਾਈਲ ਕਰ ਦਿੱਤਾ ਜੀ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ ਇਹ ਡੈਮੋਕ੍ਰੇਟਿਕ ਸਿਸਟਮ ਆ ਹਰੇਕ ਬੰਦੇ ਨੂੰ ਆਜ਼ਾਦੀ ਹੈਗੀ ਹੈ ਹਰੇਕ ਬੰਦੇ ਨੂੰ ਜੇ ਕੋਈ ਕਾਂਗਰਸ ਪਾਰਟੀ ਆਇਆ ਕਿ ਕਿਸੇ ਵੀ ਪਾਰਟੀ ਦਾ ਕੋਈ ਹੇਠਲੇ ਲੈਵਲ ਦਾ ਵਰਕਰ ਵੀ ਹੈ ਨਾ ਉਹ ਵੀ ਅਪਲਾਈ ਕਰ ਸਕਦਾ ਇਹ ਜਿਹੜੇ ਤੁਸੀਂ ਦੋ ਸਤਿਕਾਰਯੋਗ ਸੱਜਣਾਂ ਦੇ ਨਾਮ ਲਏ ਤਾਂ ਲੀਡਰ ਹੈਗੇ ਕਿਉਂ ਨਹੀਂ ਅਪਲਾਈ ਕਰ ਸਕਦੇ ਔਰ ਜਿਹੜੀ ਪਾਟੋ ਧਾੜ ਦਾ ਸ਼ਿਕਾਰ ਕਾਂਗਰਸ ਪਾਰਟੀ ਅਤੇ ਕਾਂਗਰਸ ਹਕੂਮਤ ਹੋਈ ਹੋਈ ਆ ਉਹਦਾ ਲੋਸ ਅਲਟੀਮੇਟਲੀ ਪੰਜਾਬ ਦੇ ਲੋਕਾਂ ਨੂੰ ਸਹਿਣ ਕਰਨਾ ਪੈ ਰਿਹਾ ਉਹੀ ਮੁੱਖ ਮੰਤਰੀ ਦਾ ਆਪਣੀ ਕੁਰਸੀ ਵਿੱਚ ਆਉਣ ਵਾਸਤੇ ਤਰ੍ਹਾਂ ਤਰ੍ਹਾਂ ਦੇ ਖੱਬੇ ਸੱਜੇ ਰਸਤੇ ਕੱਢਣ ਦਾ ਅਤੇ ਜੇ ਮੁੱਖ ਮੰਤਰੀ ਦੀ ਕੁਰਸੀ ਸੇਫ ਹੋਵੇ ਮੁੱਖ ਮੰਤਰੀ ਦੀ ਕੁਰਸੀ ਦੀਆਂ ਪਾਵਿਆਂ ਨੂੰ ਕੋਈ ਚਿੰਬੜੇ ਨਾ ਹੋਣ ਅਤੇ ਮੁੱਖ ਮੰਤਰੀ ਸਾਹਿਬ ਉਹ ਸਟੇਟ ਦੇ ਭਲੇ ਵਾਸਤੇ ਉਹ ਸਮਾਂ ਲਾ ਸਕਦੇ ਆ ਅੱਜ ਜਿੱਥੇ ਕਾਂਗਰਸ ਪਾਰਟੀ ਪਾਟੋ ਧਾੜ ਦਾ ਸ਼ਿਕਾਰ ਹੋਈ ਹੋਈ ਆ ਉੱਥੇ ਕਾਂਗਰਸ ਸਰਕਾਰ ਉਦੋਂ ਵੱਡੀ ਪਾਟੋ ਧਾੜ ਦਾ ਸ਼ਿਕਾਰ ਜਿਹਦਾ ਪੰਜਾਬ ਅਤੇ ਪੰਜਾਬੀ ਲੋਕਾਂ ਨੂੰ ਬਹੁਤ ਵੱਡੀ ਪੱਧਰ 'ਤੇ ਨੁਕਸਾਨ ਉਠਾਉਣਾ ਪੈ ਰਿਹਾ ਇਹ ਕੰਮ ਜਿਹੜੀ ਇਹ ਗੱਲ ਹੈਗੀ ਮੇਰੇ ਕੋਲ ਕਿਉਂ ਪੁੱਛਦੇ ਹੋ ਤੁਸੀਂ ਇਹ ਸਵਾਲ ਤੁਸੀਂ ਕਾਂਗਰਸ ਪਾਰਟੀ ਦੇ ਲੀਡਰ MP ਪ੍ਰਧਾਨ ਉਹਨਾਂ ਨੂੰ ਪੁੱਛੋ ਨਾ ਮੰਤਰੀ ਕਿਸੇ ਕਾਂਗਰਸ ਪਾਰਟੀ ਦੇ ਨੂੰ ਉਹ ਤੁਹਾਨੂੰ ਬਿਹਤਰ ਜਵਾਬ ਦੇ ਸਕਦੇ ਬ੍ਰਦਰ ਇਹ ਜਿਹੜਾ ਫਾਇਦਾ ਕੁ ਫਾਇਦਾ ਇਹ ਤਾਂ EVM ਦੇ ਰਿਪੋਰਟ ਕਾਰਡ ਨੇ ਦੱਸਣਾ ਮੈਂ ਤੁਹਾਨੂੰ ਕਹਿੰਦਾ ਹਾਂਜੀ ਬਹੁਤ ਵੱਡਾ ਫਾਇਦਾ ਰਿਪੋਰਟ ਕਾਰਡ ਬਣੇਗਾ ਨਾ ਆਹ ਲੋਕ ਸਭਾ ਦੀਆਂ ਵੋਟਾਂ ਪੈਣੀਆਂ ਨੇ 10 ਸਾਲ ਜਿਹੜੇ ਪੰਜਾਬ ਦੇ ਅੰਦਰ ਲੁੱਟ ਮਾਰ ਵਾਲੇ ਕੰਮ ਬਾਦਲਾਂ ਨੇ ਕੀਤੇ ਉਸੇ ਤਰੀਕੇ ਦੇ ਵਿੱਚ 21 ਮਹੀਨਿਆਂ ਤੋਂ ਕਾਂਗਰਸ ਹੀ ਕਰ ਰਹੇ ਆ ਰਿਪੋਰਟ ਕਾਰਡ ਛਪਣਾ EVM ਦੇ ਵਿੱਚੋਂ ਨਿਕਲ ਆਉਣਾ ਮੇਰੀ ਗੱਲ ਦਾ ਜਵਾਬ EVM ਦਾ ਰਿਪੋਰਟ ਕਾਰਡ ਦੇਗਾ ਜਿਹੜੀ ਮੇਰੇ ਚੋਣ ਲੜਨ ਦੀ ਗੱਲ ਤੁਸੀਂ ਸਵਾਲ ਕੀਤਾ ਪਾਰਟੀ ਸਿਮਰਜੀਤ ਬੈਂਸ ਨਾ ਸੁਖਬੀਰ ਬਾਦਲ ਅਤੇ ਨਾ ਅਰਵਿੰਦ ਕੇਜਰੀਵਾਲ ਡਿਕਟੇਟਰ ਨਹੀਂ ਹੈਗਾ ਮੇਰੇ ਸਾਥੀ ਦੋਸਤ ਸਾਰੇ ਬੈਠੇ ਆ ਪਾਰਟੀ ਦੀ ਹਾਈਕਮਾਂਡ ਕੋਰ ਕਮੇਟੀ ਜੋ ਡਿਸੀਜ਼ਨ ਲਊਗੀ ਨਾ ਕਿ ਸਿਮਰਜੀਤ ਬੈਂਸ ਨੇ ਕਿੱਥੋਂ ਚੋਣ ਲੜਨੀ ਆ ਸਿਮਰਜੀਤ ਬੈਂਸ ਪਾਰਟੀ ਦਾ ਅਨੁਸ਼ਾਸਿਤ ਸਿਪਾਹੀ ਆ ਉੱਥੇ ਸਲੂਟ ਮਾਰ ਦੂਗਾ ਵੀ ਸਤਿਵਚਨ ਲੜਾਂਗੇ ਜ਼ਰੂਰ ਨਹੀਂ ਇਹ ਪਾਰਟੀ ਦੀ ਹਾਈਕਮਾਂਡ ਫੈਸਲਾ ਤੈਅ ਕਰੂਗੀ ਜੋ ਫੈਸਲਾ ਹੋ ਗਿਆ ਉਸ ਤਰੀਕੇ ਦੇ ਨਾਲ ਜਿੱਥੋਂ ਡਿਊਟੀ ਲੱਗ ਗਈ ਲੜਾਂਗੇ ਅਸੀਂ 13 ਸੀਟਾਂ ਦੇ ਵਿੱਚੋਂ 7 ਸੀਟਾਂ ਜਿਹੜੀਆਂ ਨੇ ਸਿੰਗਲ ਮਾਰਕਿੰਗ ਕਰ ਲਈ ਅਸੀਂ 7 ਸੀਟਾਂ ਦੇ ਉੱਤੇ ਆਮ ਸਹਿਮਤੀ ਸਾਰੀਆਂ ਧਿਰਾਂ ਜਿਹੜੀਆਂ ਪੰਜਾਬ ਡੈਮੋਕ੍ਰੇਟਿਕ ਅਲਾਇੰਸ ਦੇ ਵਿੱਚ ਉਹਨਾਂ ਦੀ ਆਮ ਸਹਿਮਤੀ ਹੋ ਗਈ 6 ਸੀਟਾਂ ਆਉਣ ਵਾਲੇ 5-4 ਦਿਨਾਂ ਦੇ ਵਿੱਚ ਡਿਕਲੇਅਰ ਕਰਕੇ ਤੁਹਾਡੇ ਰੂਬਰੂ ਰੱਖ ਦਿਆਂਗੇ ਅੱਛਾ 1-2 ਸੀਟਾਂ ਦਾ ਜਿਵੇਂ ਰੌਲਾ ਚੱਲ ਰਿਹਾ ਜਿਵੇਂ ਬਠਿੰਡੇ ਵਾਲੀ ਦੇ ਵੀ ਥੋੜਾ ਜਿਹਾ ਚੱਲ ਰਿਹਾ ਤੇ ਇੱਥੋਂ ਦੇਖੀ ਜੇ ਤਾਂ ਬਸਪਾ ਦਾ ਤੇ ਅਨੰਦਪੁਰ ਸਾਹਿਬ ਵਾਲੀ ਸੀਟ ਦੇ ਉੱਤੇ ਟਕਸਾਲੀ ਨਾਲ ਕਿਤੇ ਕੋਈ ਰੌਲਾ ਨਹੀਂ ਹੈਗਾ ਇਹ ਮੀਡੀਆ ਇਹ ਮੀਡੀਆ ਦੀ ਉਪਜ ਹੈਗੀ ਆ ਸ਼ੈਤਾਨੀ ਜਿਹੜੇ ਵਿਰੋਧੀ ਪਾਰਟੀ ਉਹਨਾਂ ਦੀ ਸ਼ੈਤਾਨੀ ਆ ਵੀ ਉਹ ਮੀਡੀਆ ਨੂੰ ਤਰ੍ਹਾਂ ਤਰ੍ਹਾਂ ਦੀਆਂ ਕੰਸੋਆਂ ਖਬਰਾਂ ਝੂਠੀਆਂ ਦੇ ਦਿੰਦੇ ਆ ਉਹ ਤੁਸੀਂ ਸਵਾਲ ਪੁੱਛਣ ਲੱਗ ਜਾਂਦੇ ਕੋਈ ਇੱਦਾਂ ਦੀ ਗੱਲ ਨਹੀਂ ਨਾ ਅਨੰਦਪੁਰ ਸਾਹਿਬ ਤੇ ਨਾ ਬਠਿੰਡੇ ਤੇ 13 ਦੀਆਂ 13 ਸੀਟਾਂ ਦੇ ਉੱਤੇ ਕਿਤੇ ਵੀ ਕੋਈ ਡਿਫਰੈਂਸਸ ਨਹੀਂ ਹੈ ਸਾਡਾ ਜਿਹੜਾ ਸਾਰੀਆਂ ਧਿਰਾਂ ਦਾ ਜਿਹੜੀਆਂ ਪੰਜਾਬ ਡੈਮੋਕ੍ਰੇਟਿਕ ਅਲਾਇੰਸ ਦੇ ਵਿੱਚ ਸ਼ਾਮਿਲ ਨੇ ਮਿਨੀਮਮ ਕਾਮਨ ਪ੍ਰੋਗਰਾਮ ਉਹ ਹੈਗਾ ਪੰਜਾਬ ਦੇ ਅੰਦਰੋਂ ਮਾਫੀਆ ਰਾਜ ਦੀ ਸਮਾਪਤੀ ਪੰਜਾਬ ਦੇ ਅੰਦਰੋਂ ਕਰਪਟ ਸਿਸਟਮ ਨੂੰ ਦਰੁਸਤ ਕਰਨਾ ਕਰਪਸ਼ਨ ਦੀ ਸਮਾਪਤੀ ਇਹ ਸਾਡਾ ਮਿਨੀਮਮ ਕਾਮਨ ਪ੍ਰੋਗਰਾਮ ਸਾਰੀਆਂ ਧਿਰਾਂ ਦਾ ਸਟੇਟਾਂ ਲਈ ਵੱਧ ਅਧਿਕਾਰ ਤਾਂ ਕਿ ਸਟੇਟਾਂ ਆਪਣੇ ਉਹਨਾਂ ਅਧਿਕਾਰਾਂ ਦੀ ਵਰਤੋਂ ਕਰਦੇ ਹੋਏ ਜਿਵੇਂ ਸਾਡਾ ਪਾਣੀ ਲੁੱਟਿਆ ਜਾ ਰਿਹਾ ਉਹ ਸਟੇਟ ਸਬਜੈਕਟ ਆ ਦੁਖਾਂਤ ਆ ਕਿ ਉਹ ਕੇਂਦਰ ਨੇ ਆਕੂਪਾਈ ਕਰ ਲਿਆ ਸਟੇਟ ਦੇ ਪਾਣੀ ਦੀ ਕੀਮਤ ਵਸੂਲ ਕਰਨਾ ਸਟੇਟਾਂ ਲਈ ਵੱਧ ਅਧਿਕਾਰ ਸਾਡੇ ਮਿਨੀਮਮ ਕਾਮਨ ਪ੍ਰੋਗਰਾਮ ਦੇ ਉੱਤੇ ਅਸੀਂ ਸਾਰੇ ਸਹਿਮਤ ਹੈ ਜਦੋਂ 13 ਪੂਰੀਆਂ ਹੋ ਗਈਆਂ ਤੁਹਾਨੂੰ ਨਾਮ ਸਮੇਤ ਦੱਸ ਦਿਆਂਗੇ ਨਾ ਵੀ ਕਿਹੜੇ ਲੋਕ ਸਭਾ ਹਲਕੇ ਤੋਂ ਕਿਹੜੀ ਪਾਰਟੀ ਦਾ ਉਮੀਦਵਾਰ ਚੋਣ ਲੜੇਗਾ ਤੇ ਮੈਂ ਤੁਹਾਨੂੰ 13 ਦੇ 13 ਹੀ ਦੱਸ ਦੇਣਾ ਤੁਸੀਂ 1-2 ਦੀ ਗੱਲ ਕਰਦੇ ਦੇਖਿਆ ਜਾਵੇ ਤਾਂ 2019 ਦੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸੀ ਪਾਰਟੀਆਂ ਸਰਗਰਮ ਹੋਈਆਂ ਪਈਆਂ ਨੇ ਜਿਸ ਨੂੰ ਲੈ ਕੇ ਉਹਨਾਂ ਵੱਲੋਂ ਪਿੰਡ ਪੱਧਰੀ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ ਤਾਂ ਕਿ ਲੋਕਾਂ ਦਾ ਦਿਲ ਜਿੱਤਿਆ ਜਾ ਸਕੇ ਲੁਧਿਆਣਾ ਤੋਂ ਅਨੁਪਮ ਮਹਿੰਦਰੋ ਦੀ ਰਿਪੋਰਟ ਚੈਨਲ ਪੰਜਾਬ ਸਾਡੀ ਲੇਟੈਸਟ ਖਬਰ ਨੂੰ ਸਭ ਤੋਂ ਪਹਿਲਾਂ ਵੇਖਣ ਲਈ ਸਾਡੇ ਚੈਨਲ ਪੰਜਾਬ ਨੂੰ ਕਰੋ ਸਬਸਕ੍ਰਾਈਬ ਤੇ ਨੋਟੀਫਿਕੇਸ਼ਨ ਲਈ ਦਬਾਓ ਬੈਲ ਦਾ ਬਟਨ।